ਅਸੀਂ ਜਿੱਥੇ ਵੀ ਜਾਂਦੇ ਹਾਂ ਸਟੇਜ 'ਤੇ ਬੇਨਤੀ ਖਾਸ ਕਰਦੇ ਹਾਂ, ਅਸੀਂ ਅੱਜ ਉਹ ਭੁੱਲ ਗਏ ਹਾਂ ਬੇਨਤੀ ਕਰਨੀ, ਕੋਈ ਵੀ ਸਹੀ ਆਵੇ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਭਾਵੇਂ ਲੰਮਾ ਪੈ ਕੇ ਡੰਡੌਤ ਕਰੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ ਕਿਸੇ ਦੂਸਰੇ ਨੂੰ ਸਿਰ ਝੁਕਾਉਣਾ ਠੀਕ ਨਹੀਂ, ਮੱਥਾ ਟੇਕਣਾ ਠੀਕ ਨਹੀਂ। ਅੱਗੇ ਪਿੱਛੇ ਤੁਹਾਨੂੰ ਖੁੱਲ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤੁਸੀਂ ਕੀਰਤਨੀ ਜਾਣ ਕੇ ਭੇਟਾ ਰੱਖ ਸਕਦੇ ਹੋ, ਇਸ ਤਰ੍ਹਾਂ ਹੱਥ ਜੋੜ ਸਕਦੇ ਹੋ, ਸਿਰ ਰੱਖ ਕੇ ਮੱਥਾ ਟੇਕਣਾ ਅਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ ਸੀਸ ਝੁਕਾਓ। ਜਦੋਂ ਉੱਥੇ ਸੀਸ ਝੁਕਾਓਗੇ ਉਹਦੇ ਵਿੱਚ ਸ੍ਰੀ ਨਾਮਦੇਵ ਜੀ ਵੀ ਬੈਠੇ ਨੇ, ਸੈਨ ਜੀ ਵੀ ਬੈਠੇ ਨੇ, ਕਬੀਰ ਸਾਹਿਬ ਵੀ ਬੈਠੇ ਨੇ, ਧੰਨਾ ਜੀ ਵੀ ਬੈਠੇ ਨੇ, ਰਾਮਾਨੰਦ ਜੀ ਵੀ ਬੈਠੇ ਨੇ, ਬਾਬਾ ਫਰੀਦ ਵੀ ਬੈਠਾ, ਭੱਟ ਵੀ ਬੈਠੇ ਨੇ, ਸਾਰੇ ਮਹਾਂਪੁਰਸ਼ ਉਹਦੇ ਵਿੱਚ ਬਿਰਾਜਮਾਨ ਨੇ। ਉਹ ਸਾਰਿਆਂ ਨੂੰ ਮੱਥਾ ਟੇਕ ਜਾਂਦਾ। ਇਹ ਵੀ ਇੱਕ ਤਖਤ ਹੈ ਬਈ, ਇੱਥੋਂ ਹੀ ਅਸੀਂ ਅਮਤਾ ਕਰਨ ਲੱਗੇ ਹਾਂ। ਹਰ ਸੱਚੇ ਤਖਤ ਸਾਰੇ ਅਸੀਂ ਤਖਤ ਤੇ ਬੈਠੇ ਹੋਏ ਹਾਂ, ਇਹ ਨਹੀਂ ਕਿ ਅਸੀਂ ਸਟੇਜ ਤੇ ਬੈਠੇ ਹੋਏ ਹਾਂ। ਸਾਰੀ ਸੰਗਤ ਵਿੱਚ ਸੰਗਤ ਹਰ ਪ੍ਰਭ ਜਿਸ ਨੂੰ ਤੁਮੇ ਦਿਖਾਇਓ ਦਰਸ਼ਨ
ਸਾਧ ਸੰਗਤ ਕੈ ਪਾਤਸ਼ਾਹ। ਸੰਗਤ ਤੋਂ ਬਗੈਰ ਕਿਸੇ ਨੂੰ ਨੇੜਤਾ ਨਹੀਂ ਹਾਸਲ ਹੋਈ, ਨਿਰੰਕਾਰ ਦੇ ਨੇੜੇ ਨਹੀਂ ਪਹੁੰਚ ਸਕਿਆ, ਸਤਿਗੁਰ ਦੇ ਨੇੜੇ ਨਹੀਂ ਪਹੁੰਚ ਸਕਿਆ। ਸੰਗਤ ਦੀ ਮਹਾਨ ਉਪਮਾ ਮੇਰੇ ਮਾਧਵ ਜੀ, ਸਤ ਸੰਗਤ ਮਿਲੇ ਸੋ ਤਰਿਆ। ਐਸੀ ਸੰਗਤ ਜਿਹੜਾ ਵੀ ਮਿਲਦਾ ਸੰਗਤ ਨੂੰ ਉਹਦਾ ਕਲਿਆਣ ਹੁੰਦਾ। ਆਓ ਇਹ ਸੰਗਤ ਬਣਾਈ ਕਿਹਨੇ? ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪੜਤਾਇਆ। ਧੰਨ ਬਾਬਾ ਨਾਨਕ ਜੀ ਆ ਗਏ। ਸਾਰੇ ਇੱਕ ਵਾਰ ਪੜ੍ਹ ਲਈਏ। ਹੈ ਵੱਡਾ ਸਤਿਗੁਰ ਨਾਨਕ ਸਭ ਤੇ ਵੱਡਾ, ਸਭ ਤੇ ਵੱਡਾ, ਹੈ ਵੱਡਾ ਸਤਿਗੁਰ ਨਾਨਕ ਸਭ ਤੇ ਵੱਡਾ, ਸਭ ਤੇ ਵੱਡਾ, ਹੈ ਵੱਡਾ ਸਤਿਗੁਰ ਨਾਨਕ ਸਭ ਤੇ ਵੱਡਾ, ਸਭ ਤੇ ਵੱਡਾ, ਹੈ ਵੱਡਾ ਸਤਿਗੁਰ ਨਾਨਕ ਸਭ ਤੇ ਵੱਡਾ, ਸਭ ਤੇ ਵੱਡਾ, ਜੀ ਵੱਡਾ ਸਤਿਗੁਰ ਨਾਨਕ ਸਭ ਤੇ ਵੱਡਾ, ਸਭ ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ। ਇਹ ਗੁਰਬਾਣੀ ਕਹਿੰਦੀ ਹੈ, ਇਹ ਗੁਰਬਾਣੀ ਕਹਿੰਦੀ ਹੈ, ਇਹ ਗੁਰਬਾਣੀ ਕਹਿੰਦੀ ਹੈ, ਇਹ ਗੁਰਬਾਣੀ ਕਹਿੰਦੀ ਹੈ, ਨਾਮ ਲਿਆ ਗੁਰੂ ਨਾਨਕ ਜੀ ਦਾ, ਨਾਮ ਲਿਆ ਗੁਰੂ ਨਾਨਕ ਜੀ ਦਾ, ਨਾਮ ਲਿਆ ਗੁਰੂ ਨਾਨਕ ਜੀ ਦਾ। ਉਹ ਠੰਡਕ ਲਈਏ ਪੈਂਦੀ ਹੈ, ਠੰਡਕ ਲਈਏ ਪੈਂਦੀ ਹੈ, ਠੰਡਕ ਲਈਏ ਪੈਂਦੀ ਹੈ, ਠੰਡਕ ਲਈਏ ਪੈਂਦੀ ਹੈ, ਹੈ ਵੱਡਾ ਸਤਿਗੁਰ ਨਾਨਕ ਸਭ ਤੇ ਵੱਡਾ, ਸਭ ਤੇ ਵੱਡਾ, ਹੈ ਵੱਡਾ ਸਤਿਗੁਰ ਨਾਨਕ ਸਭ ਤੇ ਵੱਡਾ, ਸਭ ਤੇ ਵੱਡਾ, ਹੈ ਵੱਡਾ ਸਤਿਗੁਰ ਨਾਨਕ ਸਭ ਤੇ ਵੱਡਾ, ਸਭ ਤੇ ਵੱਡਾ, ਹੈ ਵੱਡਾ ਸਤਿਗੁਰ ਨਾਨਕ ਸਭ ਤੇ ਵੱਡਾ, ਸਭ ਤੇ ਵੱਡਾ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿਣਾ ਜਾਏ, ਵੱਡੀ ਹੋ ਵੱਡਾ ਪਾ ਤੇਰਾ ਮਰਤਬਾ, ਵੱਡੇ ਵੇ ਸਾਹਿਬਾ ਵੱਡੀ ਤੇਰੀ ਵਡਿਆਈ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਾਤਲੋਕ ਤੇ ਆਏ, ਥੋੜਾ ਜਿਹਾ ਟੂਕ ਮਾਤਰ ਪ੍ਰਮਾਣ ਦੇਣ ਲੱਗਿਆ। ਸ੍ਰੀ ਪਟਨਾ ਸਾਹਿਬ ਦੀ ਧਰਤੀ, ਇਹਦਾ ਨਾਮ ਪਾਟਲੀ ਪੁੱਤਰ ਸੀ। ਬਾਬਾ ਨਾਨਕ ਜੀ ਇੱਥੇ ਗਏ, ਸਾਲ ਸਰਾਏ ਨੂੰ ਮਿਲੇ। ਸਾਰੀ ਕਥਾ ਨਹੀਂ ਸੁਣਾਉਣ ਲੱਗੇ ਕਿਉਂਕਿ ਸਾਡੇ ਕੋਲ ਸਮਾਂ ਸੀਮਤ ਹੈ। ਸਾਲ ਸਰਾਏ ਨੂੰ ਮਿਲੇ, ਲਾਲ ਦੇ ਬਹਾਨੇ, ਮਰਦਾਨੇ ਨੂੰ ਭੁੱਖ ਲਾਤੀ, ਲਾਲ ਦੇ ਬਹਾਨੇ ਮਿਲੇ। ਜਦੋਂ ਲਾਲ ਦਾ ਦਰਸ਼ਨ ਕੀਤਾ, 100 ਰੁਪਇਆ ਰੱਖ ਕੇ ਮੱਥਾ ਟੇਕਿਆ,
ਤੇ ਜਦੋਂ ਬਾਬੇ ਨਾਨਕ ਦਾ ਦੀਦਾਰ ਕੀਤਾ ਨਾ, ਕਹਿੰਦਾ ਉਹ ਸੱਚਿਆ ਪਾਤਸ਼ਾਹ ਮੈਨੂੰ ਪਤਾ ਨੀ ਲੱਗਦਾ ਆ ਪੱਥਰ ਲਾ ਲੇ ਕਿ ਤੂੰ ਲਾ ਲੈ, ਆ ਪੱਥਰ ਲਾ ਲੇ ਕਿ ਤੂੰ ਲਾ ਲੈ। ਤੇ ਗੁਰੂ ਸਾਹਿਬ ਕਹਿੰਦੇ ਨੇ ਲਾਲੋ ਲਾਲ ਉਪਾਇਆ ਲਾਲੋ ਲਾਲ ਦਿਸਨ, ਜਿਨ੍ਹਾਂ ਲਾਲੀ ਨੇਤਰ ਮਾਹੇ ਦੂਜਾ ਨਹਿ ਜਾਣਨ, ਸੁਣ ਸਾਲਸ ਤੂੰ ਜਾਈ ਆਪਣਾ ਲਾਲ ਪਛਾਣ, ਝੂਠੇ ਲਾਲ ਨਾ ਪੰਡ ਬਣ ਤੇ ਆਪਣਾ ਸ਼ੋ ਸਿਝਾਣ। ਬਾਣੀ ਜਦੋਂ ਪ੍ਰਗਟ ਕੀਤੀ, ਧਾਰਨਾ ਕਈ ਵਾਰ ਨਾ ਧੱਕੇ ਨਾਲ ਆਉਂਦੀਆਂ ਨੇ, ਲਾਲ ਰੰਗ ਦਿਸਕੋ ਲਗਾ ਜਿਸ ਕੇ ਵਟ ਪਾਗਾ, ਤੇ ਮੈਲਾ ਕਦੇ ਨਾ ਹੋਵੇ ਸੁਹਾ ਜੀ ਰੰਗ ਕਿਲੇ ਵਾਲੇ ਮਾਈ ਦਾ, ਸੁਹਾ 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 ਨਾ ਧੁੰਦਲਾ ਤੇ ਨਾ ਭਗਵਾ ਨਾਨਕ ਲਾਲੋ ਲਾਲ ਹੈ ਸੱਚੇ ਅੱਤਾ ਸੱਚ। ਨੌਸ਼ਹਿਰਾ ਸਾਹਿਬ ਮਹਾਰਾਜ ਜੀ ਬੁਖਾਰ ਚੜਿਆ ਹੋਇਆ, ਡਾਕਟਰ ਅਸ਼ਚਰਜ ਲਾਲ ਵੇਖਣ ਵਾਸਤੇ ਆਇਆ ਬਟਾਲੇ ਤੋਂ, ਤੇ ਕਹਿੰਦਾ ਮਹਾਰਾਜ ਜੀ ਮੈਂ ਇੱਕ ਗੱਲ ਪੁੱਛ ਸਕਦਾ? ਗੱਲ ਸਾਰੇ ਪੁੱਛਦੇ ਜੀ, ਪੁੱਛਣ ਖੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਪੁੱਛਣ ਗੱਲ ਇਮਾਨ ਦੀ। ਕਈ ਕਹਿੰਦੇ ਨੇ ਗੱਲ ਕੀ ਹੁੰਦੀ ਹੈ, ਸਭੇ ਗੱਲਾਂ ਵਿਸਰਨ ਇੱਕੋ ਵਿਸਰਨਾ, ਗੱਲ ਕਰ ਮੇਰੇ ਯਾਰ ਦੀ, ਗੱਲ ਕਰਨੀ ਹੈ ਮਾਲਕ ਦੀ, ਸੁਣ ਯਾਰ ਹਮਾਰੇ ਸੱਜਣ। ਕਹਿੰਦਾ ਜੀ ਮੈਂ ਇੱਕ ਗੱਲ ਪੁੱਛ ਸਕਦਾ? ਕਹਿੰਦੇ ਨੇ ਹਾਂ ਪੁੱਛ ਸਕਦਾ ਜੀ। ਜਦੋਂ ਵੀ ਤੁਸੀਂ ਬਿਮਾਰ ਹੁੰਦੇ ਹੋ ਨਾ, ਕੁਝ ਵੀ ਤਕਲੀਫ ਹੋਵੇ ਤੇ ਬੁਲਾਉਂਦੇ ਮੈਨੂੰ ਹੀ ਹੋ। ਮੇਰੇ ਕੋਲ ਨਾ ਬੜੇ ਮਹਾਤਮਾ ਵੀ ਆਉਂਦੇ ਨੇ, ਸੰਤ ਲੋਕ ਵੀ ਆਉਂਦੇ ਨੇ, ਬਿਮਾਰ ਹੁੰਦੇ ਨੇ, ਉਹਨਾਂ ਦਾ ਰੰਗ ਪੁੱਸਾ ਪਿਆ ਹੁੰਦਾ, ਜਰਦ ਹੋਇਆ ਹੁੰਦਾ, ਪੀਲਾ ਹੋ ਜਾਂਦਾ, ਸਿਰ ਚਿਹਰੇ ਤੇ ਝੋਈਆਂ ਵੀ ਪਿਲੱਤਣ ਸ਼ਾਹੀ ਹੁੰਦੀ ਏ, ਤੇ ਮੇਰੇ ਕੋਲ ਹਾਏ ਹਾਏ ਕਰਦੇ ਆਉਂਦੇ ਨੇ, ਬਾਬੇ ਵੀ ਆਉਂਦੇ ਨੇ, ਮਹਾਂਪੁਰਸ਼ ਵੀ ਆਉਂਦੇ ਨੇ।
ਇੱਕੋ ਇੱਕ ਮੈਂ ਬਾਬਾ ਇਹੋ ਜਿਹਾ ਵੇਖਿਆ ਤੁਹਾਡਾ ਦਰਸ਼ਨ ਜਦੋਂ ਮੈਂ ਕਰਦਾ ਭਾਵੇਂ ਕਿੰਨੀ ਤਕਲੀਫ ਹੋਵੇ ਚਿਹਰਾ ਲਾਲ ਸੂਹਾ ਹੁੰਦਾ। ਮਹਾਰਾਜ ਕਹਿੰਦੇ ਨੇ ਰਾਮ ਰੰਗ ਕਦੇ ਉੱਤਰ ਨਾ ਜਾਏ ਕਰ ਕਿਰਪਾ ਜਿਸ ਦੇ ਸਾਰੇ ਪੜਿਓ ਬਾਈ ਸਾਨੂੰ ਆਪਣੀ ਅੰਦਰ ਵਿੱਚ ਰੰਗ ਕਿੱਥੋਂ ਆਇਆ ਗੁਰੂ ਨਾਨਕ ਸਾਹਿਬ ਤੋਂ ਗੁਰੂ ਨਾਨਕ ਸਾਹਿਬ ਤੋਂ ਸਾਰੇ ਰੰਗ ਚ ਆਇਆ ਬਾਬਾ ਨਾਨਕ ਜੀ ਸਾਲ ਸਰਾ ਕਹਿੰਦਾ ਜੀ ਤੁਸੀਂ ਲਾਲ ਹੋ ਕਿ ਇਹ ਲਾਲ ਮਹਾਰਾਜ ਕਹਿੰਦੇ ਲਾਲੋ ਲਾਲ ਉਪਾਇਆ ਲਾਲੋ ਲਾਲ ਦੇ ਸਨ ਜਿਨ੍ਹਾਂ ਲਾਲੀ ਨੇਤਰ ਮਾਹੇ ਦੂਜਾ ਨਹਿ ਜਾਣਨ ਸੁਣ ਸਾਲਸ ਤੂੰ ਜੋ ਹੀ ਆਪਣਾ ਲਾਲ ਪਛਾਣ ਝੂਠੇ ਲਾਲ ਨਾ ਪੰਡ ਬਣ ਤੇ ਆਪਣਾ ਸ਼ੋ ਸਿਆਣ ਲੋਕ ਕਪਾਟ ਖੋਲ ਦਿੱਤੇ ਬਾਬਾ ਨਾਨਕ ਜੀ ਆਪਣੇ ਕੇਸਾਂ ਦਾ ਪਰਨਾ ਡੇਢ ਗਜ ਦਾ ਲਾ ਕੇ ਸਾਲਸਰਾਏ ਨੂੰ ਦਿੱਤਾ ਉਹਨੇ ਸਿਰ ਤੇ ਵਧਾ ਉਹ ਰੰਗ ਚੜ ਗਿਆ ਵਾਹਿਗੁਰੂ ਰੰਗ ਚੜ ਗਿਆ ਵਾਹਿਗੁਰੂ ਆ ਰੰਗ ਚੜਾਣ ਹੁੰਦੇ ਹਨ ਜਿਨ੍ਹਾਂ ਪੀਤੇ ਨੇ ਪਿਆਲੇ ਮੇਰੇ ਨਾਮ ਦੇ ਸਦਾ ਰੰਗ ਚੜੇ ਆਣਗੇ ਹੁਣ ਨਾਮ ਦਾ ਪਿਆਲਾ ਪੀਵੇ ਕੌਣ ਪੀਵੇ ਕੌਣ ਜਿਹਨੂੰ ਪਿਆਨ ਜਿਹਨੂੰ ਪਿਆਨ ਬਈ ਇਹ ਪਿਰਮ ਪਿਆਲਾ ਖਸਮ ਕਾ ਜੈ ਭਾਵੇ ਤੈ ਦੇ ਸਾਲਸਰਾਏ ਨੂੰ ਰੰਗ ਚਾੜ ਦਿੱਤਾ ਹੁਣ ਉਹਨੂੰ ਹੋਸ਼ ਆਈ ਮਹਾਰਾਜ ਕਹਿੰਦੇ ਨੇ ਸਾਲਸਰਾਏ ਪਹਿਲਾ ਜਥੇਦਾਰ ਪਟਨਾ ਸਾਹਿਬ ਦਾ ਤੈਨੂੰ ਬਣਾਉਂਦੇ ਆ ਮੰਜੀ ਬਖਸ਼ਦੇ ਆ ਸਾਡੇ ਮਿਸ਼ਨ ਦਾ ਪ੍ਰਚਾਰ ਕਰ ਗੁਰੂ ਨਾਨਕ ਦੇ ਮਿਸ਼ਨ ਦਾ ਪ੍ਰਚਾਰ ਕਰ ਤੇ ਸਾਨੂੰ ਆਗਿਆ ਦੇ ਅਸਾਂ ਸਾਰੇ ਸੰਸਾਰ ਨੂੰ ਉਤਾਰਨਾ ਕਹਿੰਦਾ ਮਹਾਰਾਜ ਜੀ ਪੰਜ ਸੱਤ ਦਿਨ ਤੇ ਹੋਵੋ ਜੇ ਬਹੁਤਾ ਨਹੀਂ ਕਹਿੰਦੇ ਪੰਜ ਸੱਤ ਦਿਨ ਤੇ ਹੋਵੋ ਮਹਾਰਾਜ ਕਹਿੰਦੇ ਨੇ ਤੂੰ ਪੰਜ ਸੱਤ ਦਿਨ ਕਹਿੰਦਾ ਅਸੀਂ ਪੰਜ ਸੱਤ ਸਾਲ ਰਵਾਂਗੇ ਪੰਜ ਸੱਤ ਸਾਲ ਰਵਾਂਗੇ ਕਿਉਂਕਿ ਅਸੀਂ ਖਾਲਸੇ ਦਾ ਸਿਰਜਣਾ ਦਿਵਸ ਮਨਾ ਰਹੇ ਹਾਂ ਅਸਾਂ ਉਸ ਗੱਲ ਤੇ ਆਉਣਾ
ਕਿ 5-7 ਸਾਲ ਕਦੋਂ ਰਹੋਗੇ? ਤੇ ਮਹਾਰਾਜ ਕਹਿੰਦੇ ਨੇ ਪਹਿਲੋਂ ਗੁਰੂ ਨਾਨਕ, ਫਿਰ ਗੁਰੂ ਅੰਗਦ, ਫਿਰ ਗੁਰੂ ਅਮਰਦਾਸ। ਸਾਰੀ ਬਾਣੀ ਉਚਾਰੀ, ਬਾਣੀ ਤੇ ਬਹੁਤ ਘੰਟ ਪਰ ਸਮਾਂ ਨਹੀਂ। ਫਿਰ ਗੁਰੂ ਰਾਮਦਾਸ ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੇ ਤੇ ਜਾਨ ਨਾ ਦੇਸਾ ਸੋਢੀਓ, ਹੋਸ ਅਜਰ ਨਾ ਜਗਿਆ ਜਾਵੇ। ਸੋਢੀ ਖਾਨਦਾਨ ਵਿੱਚ ਚਲਦੀ ਚਲਦੀ ਕਿੱਥੇ ਆ ਜਾਏਗੀ? ਦਸਵਾਂ ਜਾਮਾ ਪਹਿਰੋਂ ਜਵੇ, ਨਾਮ ਗੋਬਿੰਦ ਸਿੰਘ ਕਹਾਓ ਤਵੇ। ਮੇਰਾ ਦਸਵਾਂ ਰੂਪ ਜਦੋਂ ਆਏਗਾ ਨਾ, ਉਦੋਂ ਮੇਰਾ ਨਾਮ ਹੈਗਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਲ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸਾਹੇ ਸ਼ਾਨ ਸ਼ਾਹ ਗੁਰੂ ਗੋਬਿੰਦ ਸਿੰਘ, ਹੈ ਰਾਜਿਆਂ ਦਾ ਮਹਾਰਾਜ, ਬਾਜਾ ਵਾਲਾ ਸੱਚਾ ਲਕਸ਼ਮੀ ਨਗਰ ਵਿੱਚੋਂ ਚੱਲੇ ਆ। ਸੰਤ ਮਹਾਰਾਜ ਬਾਬਾ ਪ੍ਰੀਤਮ ਸਿੰਘ ਜੀ ਜਿਹੜੇ ਆਪਣੇ ਜੀਵਨ ਵਿੱਚ ਆਪਣੇ ਆਪ ਨੂੰ ਫਨਾ ਫਿਲਾ ਕਰ ਛੱਡਿਆ, ਕੁਝ ਵੀ ਨਾ ਸਮਝਿਆ, ਮਿਟਾ ਦੇ ਆਪਣੀ ਹਸਤੀ ਕੋ, ਅਗਰ ਕਿਸ ਮਰਤਬਾ ਚਾਹੇ ਦਾਨਾ ਖਾਕ ਮੈਂ ਮਿਲ ਕਰ ਗੁਲੇ ਗੁਲਜ਼ਾਰ ਹੋਤਾ। ਐਸੀ ਪਵਿੱਤਰ ਰੂਹ, ਐਸੀ ਪਵਿੱਤਰ ਆਤਮਾ ਸਤਪੁਰਸ਼ ਸੰਤ ਬਾਬਾ ਪ੍ਰੀਤਮ ਸਿੰਘ ਜੀ ਸਿਫਤ ਕਰ ਰਹੇ ਸਨ ਗੁਰੂ ਨਾਨਕ ਸਾਹਿਬ ਦੀ, ਦਸਵੇਂ ਪਾਤਸ਼ਾਹ ਦੀ। ਇੱਕ ਸਰੀਰ ਆ ਗਿਆ, ਕਹਿੰਦਾ ਜੀ ਅੱਜ ਕੱਲ ਐਸਾ ਵੀ ਕੋਈ ਮਹਾਂਪੁਰਸ਼ ਹੈ ਜਿਹੜਾ ਗੁਰੂ ਨਾਨਕ ਦਾ ਦੀਦਾਰ ਕਰਾਏ, ਬਾਜਾਂ ਵਾਲੇ ਦਾ ਦੀਦਾਰ ਕਰਾਏ, ਹੈ ਕੋਈ? ਕਹਿਣ ਲੱਗੇ ਹੈਗਾ ਜੀ। ਕਿੱਥੇ ਹੋ? ਅਖੇ ਨੁਸ਼ਹਿਰੇ ਸਾਹਿਬ, ਨੁਸ਼ਹਿਰੇ ਸਾਹਿਬ। ਸਾਰੇ ਪੜੀਏ ਵਿੱਚ ਨੁਸ਼ਹਿਰੇ ਡੇਰਾ ਤੇਰਾ, ਵਿੱਚ ਨੁਸ਼ਹਿਰੇ ਡੇਰਾ ਤੇਰਾ, ਵਿੱਚ ਨੁਸ਼ਹਿਰੇ ਡੇਰਾ ਤੇਰਾ, ਵਿੱਚ ਨੁਸ਼ਹਿਰੇ ਡੇਰਾ ਤੇਰਾ, ਵਿੱਚ ਨੁਸ਼ਹਿਰੇ ਡੇਰਾ।
ਮਹਾਰਾਜ ਜੀ ਦੀ ਅਸਰਾਂ ਤੋਂ ਸੇਵਨ ਕੀਤੀ ਹੈ। ਸਾਰੀ ਗਜ਼ਲ ਨਹੀਂ ਪੜਨ ਲੱਗੇ, ਵਿੱਚ ਨਸ਼ਾ ਡੇਰਾ ਤੇਰਾ ਤੈਨੂੰ ਸੇਵੇ ਚਾਰ ਚਫੇਰਾ ਤੇ ਹਰ ਵਿੱਚ ਵਸਦਾ ਮੁਰਸ਼ਦ ਮੇਰਾ ਮੇਰਾ ਜਿਹੜਾ ਕਿਲੇ ਵਾਲਿਆਂ ਨੂੰ ਮੰਨਦਾ, ਜਿਹੜਾ ਕਲਗੀਆਂ ਵਾਲੇ ਨੂੰ ਮੰਨਦਾ, ਉਹ ਤੇ ਕੌਣ ਸੀ ਜਿਹਨੇ ਪਾਣੀ ਦੀ ਮਸ਼ਕ ਪਾਈ ਹੋਈ ਸੀ? ਨਾ ਲਓ ਬਈ, ਭਾਈ ਕਨਈਆ ਜੀ। ਉਹਨੇ ਵੇਖਿਆ ਮੁਸਲਮਾਨਾਂ ਵਿੱਚ ਵੀ ਕਲਗੀ ਵਾਲੇ ਪਾਤਸ਼ਾਹ ਨੂੰ ਵੇਖ ਕੇ ਜਲ ਛਕਾਇਆ, ਸਿੱਖਾਂ ਵਿੱਚ ਵੀ ਵੇਖ ਕੇ, ਤੇ ਅਸੀਂ ਕਿਲੇ ਵਾਲਿਆਂ ਨੂੰ ਮੰਨਣ ਵਾਲੇ ਹਾਂ। ਦਿਸਦਾ ਕਿਲੇ ਵਾਲਾ ਸਾਰਿਆਂ 'ਚ, ਇਹਨੂੰ ਨਾ ਵੜਨ ਦਿਓ, ਇਹਦੇ ਨਾਲ ਨਾ ਬੋਲੋ, ਇਹਦੇ ਨਾਲ ਨਾ ਮਿਲੋ, ਦਿਸਦਾ ਗੱਲੀ ਬਾਤ ਹੀ ਕੋਈ ਨਹੀਂ ਪਹੁੰਚ ਸਕਦਾ। ਹਰ ਵਿੱਚ ਵਸਦਾ ਜਾਣਾ ਸੀ ਵੱਲ ਪ੍ਰੇਮ ਨਗਰ ਦੇ, ਬੱਦੀ ਨਾਲ ਕਜ਼ਾ ਕਦਰ ਦੇ, ਪਰ ਕੀਕਰ ਬਹੁਤ ਪਹੁੰਚਿਆ ਬਾਜ਼ ਅਮਰ ਦੇ। ਅਮਰ ਹੁੰਦਾ ਹੁਕਮ, ਤੁਹਾਡੇ ਹੁਕਮ ਤੋਂ ਬਗੈਰ ਮੈਂ ਕਿਵੇਂ ਪਹੁੰਚਾ, ਤੇ ਮੁਸ਼ਕਲ ਬਣ ਗਈ ਭਾਈ ਕਰ ਦਿਓ ਮੇਰੀ ਕਾਰੀ। ਬਾਬੇ ਨਾਨਕ ਦਾ ਦਰਸ਼ਨ ਕਰਨਾ ਹੀ, ਕਲਗੀਆਂ ਵਾਲੇ ਦਾ ਦਰਸ਼ਨ ਕਰਨਾ ਹੀ, ਨਸ਼ਾਇਰ ਸਾਹਿਬ ਚਲਾ ਜਾ, ਉਹ ਕਰਾ ਸਕਦੇ ਨੇ। ਕਹਿੰਦਾ ਜੀ ਉਹਨਾਂ ਦੀ ਕੋਈ ਸਿਫਤ ਦੱਸੋ। ਬਾਬਾ ਜੀ, ਸੰਤ ਜੀ, ਪਿਤਾ ਜੀ, ਮਹਾਰਾਜ ਜੀ, ਲਕਸ਼ਮੀ ਨਗਰ ਬੈਠਾ ਹੋਇਆ, ਉਹਨਾਂ ਦੀ ਕੋਈ ਸਿਫਤ ਦੱਸੋ। ਕਹਿੰਦੇ ਨੇ ਤੈਨੂੰ ਉਹਨਾਂ ਦੀ ਸਿਫਤ ਅਜੇ ਪਤਾ ਨਹੀਂ ਲੱਗਾ, ਮੇਰੇ ਵਰਗੇ ਖੋਤਿਆਂ ਨੂੰ
ਲੋਕੀ ਸੰਤ ਜਾਣ ਕੇ ਮੱਥਾ ਟੇਕੀ ਜਾਂਦੇ ਵਾਹਿਗੁਰੂ ਆ ਵੇਖੋ ਏਡੀ ਅਧੀਨਗੀ ਵਾਹਿਗੁਰੂ ਮੇਰੇ ਵਰਗੇ ਖੋਤਿਆਂ ਨੂੰ ਲੋਕੀ ਸੰਤ ਜਾਣ ਕੇ ਮੱਥਾ ਟੇਕਦੇ ਨੇ ਪੈ ਉਹਦੀਆਂ ਇਹ ਸਿਫਤਾਂ ਨੇ ਕੀ ਸਿਫਤਾਂ ਨੇ ਜਿਹਨੂੰ ਕਿਲੇ ਵਾਲੇ ਮਾਹੀ ਦਾ ਦੀਦਾਰ ਹੋ ਗਿਆ ਲਕਸ਼ਮੀ ਨਗਰ ਬੈਠੇ ਹੋਏ ਸਾਡੀ ਫਲਾਈਟ ਸੀ ਤੇ ਚਾਹ ਛੱਕ ਕੇ ਸਾਂ ਉਸੇ ਵੇਲੇ ਜਾਣਾ ਸੀ ਤੇ ਉਹ ਕਹਿੰਦੇ ਨੇ ਯਾਰ ਬਹਿ ਜਾ ਪ੍ਰਸ਼ਾਦਾ ਛੱਕ ਕੇ ਜਾਏ ਇਹ ਉਹਨਾਂ ਦੇ ਲਫ਼ਜ਼ ਸਨ ਯਾਰ ਬਹਿ ਜਾ ਪ੍ਰਸ਼ਾਦਾ ਛੱਕ ਕੇ ਜਾਏ ਪ੍ਰਸ਼ਾਦਾ ਅੱਧਾ ਘੰਟਾ ਹੋਇਆ ਤਿਆਰ ਹੋ ਗਿਆ ਇੱਕ ਸੀਨ ਵਿੱਚੋਂ ਕਹਿੰਦਾ ਮਹਾਰਾਜ ਜੀ ਇਹਨਾਂ ਦੀ ਫਲਾਈਟ ਇਹ ਜਹਾਜ਼ ਲੰਘ ਜਾਏਗਾ ਤੇ ਕਹਿੰਦੇ ਕੀ ਨੇ ਉਹ ਇਹਨਾਂ ਤੋਂ ਬਗੈਰ ਜਹਾਜ਼ ਚੱਲ ਹੀ ਨਹੀਂ ਸਕਦਾ ਕਹਿੰਦੇ ਨੇ ਤੁਸੀਂ ਆਰਾਮ ਨਾਲ ਪ੍ਰਸ਼ਾਦਾ ਛਕੋ ਜਹਾਜ਼ ਉਦੋਂ ਜਾਏਗਾ ਜਦੋਂ ਇਹ ਵਿੱਚ ਜਾ ਕੇ ਬਹਿ ਜਾਣਗੇ ਇਹ ਸਤਪੁਰਸ਼ ਦੀ ਗੱਲ ਕਰ ਰਿਹਾ ਸੀ ਉਹਨਾਂ ਨੇ ਘੰਟਾ ਡੇਢ ਸਾਨੂੰ ਲਾ ਦਿੱਤਾ ਉੱਥੇ ਤੇ ਜਹਾਜ਼ ਦਾ ਟਾਈਮ ਤੇ ਸਾਡਾ ਉੱਥੇ ਲੰਘ ਗਿਆ ਜਦੋਂ ਅਸੀਂ ਪਹੁੰਚੇ ਕਹਿੰਦੇ ਨੇ ਜਾਓ ਪ੍ਰਸ਼ਾਦ ਦਿੱਤਾ ਤੁਹਾਨੂੰ ਖੁਸ਼ੀਆਂ ਨੇ ਤੁਹਾਡੇ ਰਸਤੇ ਖੁੱਲੇ ਨੇ ਜਿੱਥੇ ਮਰਜ਼ੀ ਜਾਓ ਜਦੋਂ ਏਅਰਪੋਰਟ ਤੇ ਆਏ ਤੇ ਕਹਿੰਦੇ ਨੇ ਤਿੰਨ ਘੰਟੇ ਜਹਾਜ਼ ਲੇਟ ਜਹਾਜ਼ ਚ ਬੈਠੇ ਫਿਰ ਗਏ ਉਸ ਜਹਾਜ਼ ਤੇ ਜਹਾਜ਼ ਨਹੀਂ ਜਾ ਸਕਦਾ ਫਿਕਰ ਨਾ ਕਰੋ ਥੋੜਾ ਜਿਹਾ ਸਮਾਂ ਅਸਾਂ ਹੋਰ ਕੀਰਤਨ ਕਰਨਾ ਕਿਉਂਕਿ ਦਸਵੇਂ ਪਾਤਸ਼ਾਹ ਦੀ ਗੱਲ ਛੇੜੀ ਅਸਾਂ ਕਿ ਦਸਵੇਂ ਪਾਤਸ਼ਾਹ ਦੇ ਰੂਪ ਵਿੱਚ ਅਸੀਂ ਆਵਾਂਗੇ ਪੰਜ ਸੱਤ ਸਾਲ ਆਵਾਂਗੇ ਆ ਗਏ ਮਾਤਾ ਗੁਜਰੀ ਦੀ ਕੁੱਖ ਨੂੰ ਭਾਗ ਲੱਗ ਗਿਆ ਤੇ ਪਟਨਾ ਸਾਹਿਬ ਤਈ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਤੇ ਨਾ ਗੋਬਿੰਦ ਰਾਏ ਤੇ ਨੌ ਸਾਲ ਦੀ ਉਮਰ ਚ ਸੀ ਅਨੰਦਪੁਰ ਸਾਹਿਬ ਪਹੁੰਚ ਗਏ ਅਨੰਦਪੁਰ ਸਾਹਿਬ ਪਹੁੰਚ ਗਏ ਨੌ ਸਾਲ ਦੀ ਉਮਰ ਚ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਚੌਂਕੜਾ ਲੱਗਾ ਹੋਇਆ ਕਸ਼ਮੀਰ ਦੀ ਧਰਤੀ ਤੋਂ ਬ੍ਰਾਹਮਣ ਆਏ ਨੇ ਗਲ ਚ ਪੱਲੇ ਪਾਏ ਹੋਏ ਨੇ ਤੇ ਅੱਗੇ ਅਰਦਾਸ ਕਰਨ ਲਈ ਖਲੋਤੇ ਹੋਏ ਨੇ ਵਾਹ ਪਕੜੀਏ
ਔਰੰਗਜ਼ੇਬ ਬਾਦਸ਼ਾਹ ਨੇ ਚਿੱਠੀ ਪਾਤੀ ਕਸ਼ਮੀਰ ਦੇ ਬ੍ਰਾਹਮਣਾਂ ਨੂੰ, ਜਾਂ ਮੁਸਲਮਾਨ ਹੋ ਜਾਓ, ਆਪਣਾ ਦੀਨ ਮੰਨ ਲਓ, ਸਾਡਾ ਦੀਨ ਇਮਾਨ ਕਬੂਲ ਕਰ ਲਓ, ਨਹੀਂ ਤੇ ਤਲਵਾਰ ਵੇਖ ਲਓ, ਸਾਰਿਆਂ ਦੇ ਸੀਸ ਲਾ ਦਿੱਤੇ ਜਾਣਗੇ। ਬ੍ਰਾਹਮਣ ਇਕੱਠੇ ਹੋ ਕੇ ਕਸ਼ਮੀਰ ਦੀ ਧਰਤੀ ਸ੍ਰੀ ਅਮਰਨਾਥ ਸ਼ਿਵਜੀ ਭਗਵਾਨ ਦਾ ਸਥਾਨ ਹੈ, ਉੱਥੇ ਪਹੁੰਚੇ, ਅੱਗੋਂ ਆਕਾਸ਼ਵਾਣੀ ਹੋਈ, ਗੁਰੂ ਨਾਨਕ ਦੀ ਗੱਦੀ ਤੇ ਗੁਰ ਤੇਗ ਬਹਾਦਰ, ਉਹਨਾਂ ਦੀ ਗੱਦੀ ਤੇ ਨੌਵੇਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਉਹ ਤੁਹਾਡੀ ਬਾਂਹ ਪਕੜਨ ਤੇ ਫਿਰ ਤੁਸੀਂ ਬਚ ਸਕਦੇ ਹੋ, ਨਹੀਂ ਤੇ ਕੋਈ ਚਾਰਾ ਨਹੀਂ, ਕੋਈ ਰਸਤਾ ਨਹੀਂ, ਤੁਸੀਂ ਨਹੀਂ ਬਚ ਸਕਦੇ। ਗੁਰੂ ਨਾਨਕ ਸਾਹਿਬ ਕਸ਼ਮੀਰ ਦੀ ਧਰਤੀ ਤੇ ਗਏ ਸਨ, ਬ੍ਰਹਮਦਾਸ ਪੰਡਿਤ ਨੂੰ ਬਖਸ਼ਿਸ਼ ਦਿੱਤੀ ਸੀ, ਉਹਨੂੰ ਉਪਦੇਸ਼ ਕੀਤਾ ਸੀ, ਪੜ ਪੜ ਗੱਡੀ ਲੱਦੀ ਹੈ, ਪੜ ਪੜ ਭਰੀ ਹੈ ਸਾਥ, ਪੜ ਪੜ ਬੇੜੀ ਪਾਈ ਹੈ, ਪੜ ਪੜ ਗੱਡੀ ਹੈ ਖਾਤ, ਪੜੀਏ ਜੇਤੇ ਬਸ ਬਸ, ਪੜੀਏ ਜੇਤੇ ਵਾਸ, ਪੜੀਏ ਜੇਤੀ ਆ ਜਾ, ਪੜੀਏ ਜੇਤੇ ਨਾਨਕ ਲੇਖਾ ਇੱਕ ਗੱਲ ਹੋਰ ਹੋਮੈ ਰੱਖਣਾ ਜਾਗ। ਉਹਨੇ ਕਪਾਟ ਖੋਲ ਕੇ ਉਹਨੂੰ ਮੰਜੀ ਤੇ ਬਿਠਾਇਆ ਸੀ ਪ੍ਰਚਾਰ ਕਰਨ ਲਈ। ਬ੍ਰਹਮਦਾਸ ਤੋਂ ਬਾਅਦ ਉਹਦਾ ਪੁੱਤਰ ਨਰੈਣ ਦਾਸ ਗੱਦੀ ਤੇ ਬੈਠਾ, ਉਸ ਤੋਂ ਬਾਅਦ ਉਹਦਾ ਪੁੱਤਰ ਆੜੂ ਰਾਮ ਉਹ ਗੱਦੀ ਤੇ ਬੈਠਾ, ਤੇ ਚੌਥੇ ਨੰਬਰ ਤੇ ਆ ਗਿਆ ਕਿਰਪਾ ਰਾਮ। ਕਿਰਪਾ ਰਾਮ ਉਹਦੀ ਗੱਦੀ ਤੇ ਬੈਠਾ। ਕਿਰਪਾ ਰਾਮ ਉਸ ਵੇਲੇ ਨਾਲ ਸੀ ਬ੍ਰਾਹਮਣਾਂ ਦੇ ਅਮਰਨਾਥ ਅਸਥਾਨ ਤੇ। ਜਦੋਂ ਆਵਾਜ਼ ਆਈ ਗੁਰੂ ਤੇਗ ਬਹਾਦਰ ਦੀ ਸਰਨੀ ਜਾਓ, ਤੇ ਕਹਿਣ ਲੱਗੇ ਕੌਣ ਲਿਜਾਏਗਾ? ਕਹਿਣ ਲੱਗੇ ਮੈਂ ਲਿਜਾਵਾਂਗਾ। ਕਿਰਪਾ ਰਾਮ ਕਹਿੰਦਾ ਮੈਂ ਲਿਜਾਵਾਂਗਾ। ਉਹ ਡੈਲੀਗੇਟ ਸਾਰਾ ਕਿਰਪਾ ਰਾਮ ਦੀ ਅਗਵਾਈ ਹੇਠ ਆਇਆ ਸੀ। ਕਿਰਪਾ ਰਾਮ ਬਾਅਦ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਛੱਕ ਕੇ ਕਿਰਪਾ ਸਿੰਘ ਬਣਿਆ, ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋਇਆ। ਉਹ ਲੈ ਕੇ ਆਇਆ ਬ੍ਰਾਹਮਣਾਂ ਨੂੰ, ਗਲ ਵਿੱਚ ਪੱਲੇ ਪਾਏ ਨੇ, ਦੁਖੀ ਵਿਪਰ ਚੱਲ ਆਏ, ਚੱਲ ਆਏ ਪੁਰੀ ਆਨੰਦ, ਮਹਾਮਾਰੀ ਪਕੜੀਏ ਹਰ ਗੋਬਿੰਦ ਕੇ ਨਾਮ। ਤੇ ਗੋਬਿੰਦ ਰਾਏ ਜੀ ਆ ਗਏ, ਇਹ ਤੁਹਾਨੂੰ ਸਮਝ ਹੋਣੀ ਚਾਹੀਦੀ ਹੈ। ਜਿੰਨਾ ਚਿਰ ਗੋਬਿੰਦ ਰਾਏ ਰਹੇ ਨੇ, ਉਹਨਾਂ ਚ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ। ਗੁਰੂ ਨਾਨਕ ਸਾਹਿਬ ਤੋਂ ਸੁਣੀ ਪੁਕਾਰ ਦਤਾਰ ਪ੍ਰਭ, ਗੁਰੂ ਨਾਨਕ ਜਗ ਮਾਏ ਪਟਾਇਆ, ਚਰਨ ਧੋਏ ਗਏ ਰਾਸ ਕਰ, ਚਰਨ ਅੰਮ੍ਰਿਤ ਸਿੱਖਾਂ ਪਿਲਾਇਆ। ਜਿਹੜਾ ਵੀ ਸਿੱਖ ਬਣਦਾ ਸੀ ਉਹਨੂੰ ਚਰਨ ਧੋ ਕੇ ਚਰਨ ਅੰਮ੍ਰਿਤ ਪਿਲਾਇਆ ਜਾਂਦਾ ਸੀ, ਤੇ ਦਸਵੇਂ ਪਾਤਸ਼ਾਹ ਜਿੰਨਾ ਚਿਰ ਗੋਬਿੰਦ ਰਾਏ ਰਹੇ ਨੇ ਉਹਨਾਂ ਚ ਉਹ ਚਰਨਾਮਤ ਹੀ ਮਿਲਦਾ ਗਿਆ। ਤੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਗ ਜਦੋਂ ਹੋਇਆ, ਮਾਲਕ ਗੋਇ ਸਿੱਖਾਂ ਦਾ ਬੈਠਾ ਖੰਡਾ ਬਾਟਾ ਫੜ ਕੇ, ਮਾਲਕ ਗੋਇ ਸਿੱਖਾਂ ਦਾ ਬੈਠਾ ਖੰਡਾ ਬਾਟਾ ਫੜ ਕੇ, ਮਾਲਕ ਗੋਇ ਸਿੱਖਾਂ ਦਾ ਬੈਠਾ ਖੰਡਾ ਬਾਟਾ ਫੜ ਕੇ, ਮਾਲਕ ਗੋਇ ਸਿੱਖਾਂ ਦਾ ਬੈਠਾ ਖੰਡਾ ਬਾਟਾ ਫੜ ਕੇ, ਅੰਮ੍ਰਿਤ ਜਿਸ ਛਕਣਾ ਹੈ ਅੰਮ੍ਰਿਤ ਜਿਸ ਜਗਣਾ ਹੈ ਆਜੋ ਸੀਸ
ਕਰਕੇ ਅੰਮ੍ਰਿਤ ਦਿਸ ਛਕਣਾ ਹੈ ਆ ਜੋ ਸੀਸ ਕਲੀ ਤੇ ਧਰਕੇ ਅੰਮ੍ਰਿਤ ਦਿਸ ਛਕਣਾ ਹੈ ਆ ਜੋ ਸੀਸ ਕਲੀ ਤੇ ਧਰਕੇ ਥੋੜੇ ਥੋੜੇ ਪ੍ਰਮਾਣ ਦੇ ਰਿਹਾ ਖੰਡੇ ਪਾਟੇ ਦਾ ਅੰਮ੍ਰਿਤ ਤਾਂ ਚਲਾਇਆ ਕਿਤੇ ਗੋਬਿੰਦ ਜੀ ਇਸ ਵਾਸਤੇ ਚਲਾਇਆ ਕਿਤੇ ਪ੍ਰੀਤਮਪਾਲ ਗੁਰੂ ਨਾ ਬਣ ਜਾਏ ਕਿਤੇ ਗੋਪੀ ਗੁਰੂ ਨਾ ਬਣ ਜਾਏ ਕਿਤੇ ਦਿਆਲ ਗੁਰੂ ਨਾ ਬਣ ਜਾਏ ਕਿਤੇ ਪਿਪਲੀ ਵਾਲਾ ਗੁਰੂ ਨਾ ਬਣ ਜਾਏ ਚਰਨ ਧੋ ਕੇ ਦੇਈ ਜਾਏ ਤੇ ਆਖੇ ਮੈਨੂੰ ਹੀ ਮੰਨੋ ਮੈਨੂੰ ਹੀ ਮੱਥੇ ਟੇਕੋ ਇਸ ਵਾਸਤੇ ਪੰਜਾਂ ਨੂੰ ਪ੍ਰਦਾਨ ਕਰਤਾ ਪੰਜਾਂ ਦੀ ਅਗਵਾਈ ਹੇਠ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਦੀ ਰੀਤ ਚਲਾਤੀ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੜ ਮਹਾਰਾਜ ਜੀ ਕਿਲੇ ਵਾਲੇ ਦਿਨ ਰਾਤ ਰਾਗਾਂ ਵਿੱਚ ਤਾਲਾਂ ਵਿੱਚ ਗੁਰਬਾਣੀ ਦਾ ਕੀਰਤਨ ਕਰਦੇ ਸਨ ਜਿਸ ਸਮੇਂ ਦਾ ਰਾਗ ਸੀ ਉਸ ਸਮੇਂ ਵਿੱਚ ਪੜ੍ਹਦੇ ਸਨ ਜਿਸ ਤਾਲ ਦਾ ਰਾਗ ਸੀ ਉਸ ਤਾਲ ਵਿੱਚ ਪੜ੍ਹਦੇ ਸਨ ਤੇ ਫਿਰ ਵੀ ਲੋਕੀ ਕਹਿੰਦੇ ਸਨ ਇਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ ਕਿਉਂਕਿ ਬਹੁਤਾ ਸਾਡਾ ਨਾ ਕਵਿਤਾ ਵਿੱਚ ਕੀਰਤਨ ਹੁੰਦਾ ਸੀ ਗੁਰਬਾਣੀ 'ਚ ਘੱਟ ਹੁੰਦਾ ਸੀ ਅਸੀਂ ਯੂਪੀ ਦਾ ਇਲਾਕਾ ਸ਼ਾਹਜਹਾਂਪੁਰ ਤੋਂ ਅੱਗੇ ਗਏ ਤੇ ਬੜਾ ਕੱਟੜ ਇਲਾਕਾ ਸੀ ਜਿਹੜੇ ਬੜੇ ਕੱਟੜ ਸਿੱਖ ਕਹੀ ਜਾਂਦੇ ਨਾ ਖੰਡੇ ਬਾਟੇ ਦਾ ਅੰਮ੍ਰਿਤ ਛੱਕ ਕੇ ਉਹ ਸਾਨੂੰ ਸੁੱਚਾ ਸਿੰਘ ਕਹਿਣ ਲੱਗਾ ਇਸ ਇਲਾਕੇ 'ਚ ਆ ਤੇ ਗਏ ਹੋ ਪਰ ਬੜੀ ਮੁਸ਼ਕਲ ਹੈ ਕਿਤੇ ਧਾਰਨਾ ਦਾ ਦੀਵਾਨ ਨਾ ਲਾ ਦਿਓ ਫੁਆੜਾ ਪੈ ਜਾਏਗਾ ਅਸਾਂ ਕਿਹਾ ਤੁਸੀਂ ਆ ਜਾਓ ਵੇਖੀ ਚਲੋ ਲਾਣਾ ਸਾ ਧਾਰਨਾ ਦਾ ਹੀ ਦੀਵਾਨ ਹੈ ਸੰਗਤ ਬੜੀ ਆਈ ਵੇਖਣ ਭਾਈ ਨਸ਼ਹਿਰੇ ਵਾਲਿਆਂ ਦਾ ਕੋਈ ਸੇਵਕ ਆਇਆ ਤੇ ਉਹ ਦੀਵਾਨ ਕਵਿਤਾ 'ਚ ਹੀ ਕਰਦੇ ਨੇ ਚੱਲ ਕੇ ਵੇਖਣਾ 2 ਘੰਟੇ ਸਾ ਕੀਰਤਨ ਕੀਤਾ ਗੁਰਬਾਣੀ ਦਾ ਧਾਰਨਾ ਵਿੱਚ ਹੀ ਉਹ ਜਿਹੜੇ ਕੱਟੜ ਸਨ ਨਾ ਉੱਠ ਕੇ ਗੁਰੂ ਗ੍ਰੰਥ ਸਾਹਿਬ ਦੇ ਕੋਲ ਹੀ ਸਾਨੂੰ ਆ ਕੇ ਮੱਥਾ ਟੇਕੀ ਜਾਣ ਕਿਉਂਕਿ ਕਿਲੇ ਵਾਲਿਆਂ ਦੀ ਸਿਫਤ ਵੀ ਵਿੱਚ ਕੀਤੀ ਉਹ ਕਹਿੰਦੇ ਨੇ ਬਾਬਾ ਜੀ ਅੱਜ ਦੀ ਰਾਤ ਤੇ ਸਾਡੇ ਡੇਰੇ ਚੱਲੋ ਜਿਹੜਾ ਮੇਨ ਸੀ ਉਹਨਾਂ ਦਾ ਜਥੇਦਾਰ ਉਹ ਰਾਤ ਆਪਣੇ ਸਥਾਨ ਤੇ ਲੈ ਗਿਆ ਸਨ ਗੁਰਦੀਪ ਸਿੰਘ ਨਾਮ ਹੀ ਦੱਸਦਾ ਗੁਰਦੀਪ ਸਿੰਘ ਉਹ ਬੜੇ ਪ੍ਰਸੰਨ ਹੋਏ ਕਹਿਣ ਲੱਗੇ ਅੱਜ ਤੱਕ ਸਾਨੂੰ ਭੁਲੇਖਾ ਸੀ ਬਈ ਕਿਲੇ ਵਾਲਿਆਂ ਦੀ ਸੰਗਤ ਨਾਲ ਬਾਣੀ ਨਹੀਂ ਪੜ੍ਹਦੀ ਤੁਸੀਂ ਤੇ ਬਾਣੀ ਦਾ ਮੀਂਹ ਪਾਤਾ ਸ਼ੈਵਰ ਲਾਤੀ ਸਾਡੇ ਭੁਲੇਖੇ ਹੀ ਕੱਢ ਦਿੱਤੇ ਨੇ ਭਾਈ ਜਿਹੜਾ ਐਵੇਂ ਸੁਣੀ ਸੁਣਾਈ ਗੱਲ ਕਹੀ ਜਾਏ ਉਹਦੀ ਕੀ ਗੱਲ ਕਰਨੀ ਅੱਗੋਂ ਸੁਣੀ ਸੁਣਾਈ ਮਹਾਰਾਜ ਜੀ ਕਿਲੇ ਵਾਲੇ ਦਿਨ ਰਾਤ ਧੰਨ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਕੇ ਤੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਸਨ ਉਹਨਾਂ ਸ਼ਬਦ ਨਾਲ ਜੋੜਿਆ ਆਪਣੀ ਦੇਹ ਨਾਲ ਨਹੀਂ ਜੋੜਿਆ ਬੀਬੀ ਮਨਜੀਤ ਗੁਰਦਾਸਪੁਰ ਤੋਂ ਆਈ ਤੇ ਮਹਾਰਾਜ ਜੀ ਨੂੰ ਕਹਿੰਦੀ ਹੈ ਮਹਾਰਾਜ ਜੀ ਤੁਹਾਡੇ ਬਗੈਰ ਸਾਡਾ ਦਿਲ ਨਹੀਂ ਲੱਗਦਾ ਮਹਾਰਾਜ ਕਹਿੰਦੇ ਨੇ ਗੱਲ ਸੁਣ ਦੇ ਨਾਲ ਪਿਆਰ ਕਰੇਗੀ ਤੇ ਵਿਛੜ ਜਾਏਗੀ ਸਿੱਧਾ ਹੀ ਕਹਿੰਦੇ ਨੇ ਕੋਈ ਕਹਿੰਦਾ ਜੇ ਨਹੀਂ ਤੇ ਸਾਰੇ ਕਹਿੰਦੇ ਨੇ ਮੈਨੂੰ ਮੰਨੋ ਦੇ ਨਾਲ ਪਿਆਰ ਕਰੇਗੀ ਵਿਛੜ ਜਾਏਗੀ ਸ਼ਬਦ ਨਾਲ ਜੁੜੇਗੀ ਕਦੇ ਵੀ ਨਹੀਂ ਵਿਛੜੇਗੀ ਕਹਿੰਦੀ ਜੀ ਕਿਵੇਂ ਨਹੀਂ ਵਿਛੜਾਂਗੀ ਕਹਿੰਦੇ ਨੇ ਜਿਹਦੇ ਅੰਦਰ ਸ਼ਬਦ ਹੋਵੇ ਨਾ ਮੈਂ ਜਿੱਥੇ ਵੀ ਜਾਵਾਂ ਉਹ ਮੈਨੂੰ ਪਛਾਣ ਲੈਂਦਾ ਮੈਂ ਜਿੱਥੇ ਵੀ ਜਾਵਾਂ ਕਿਉਂਕਿ ਜੋਤ ਉਹ ਆ ਜੁਗਤ ਸਾਏ ਸਹਿ ਕਾਇਆ ਫਿਰ ਪਲਟੀ ਹੈ ਕਾਇਆ ਤੇ ਪਲਟਦੀ ਹੈ ਕਾਇਆ ਪਲਟ ਸੂਪ ਬਣਾਇਆ ਕਾਇਆ ਪਲਟਦੀ ਆਈ ਹੈ ਸ਼ਬਦ ਉਹ ਹੀ ਟਿਕਦਾ ਹੈ ਜੋਤ ਉਹ ਹੀ ਟਿਕਦੀ ਹੈ ਜਿੱਥੇ ਸ਼ਬਦ ਅਸੀਂ ਟਿਕਾਉਂਦੇ ਹਾਂ ਨਾ ਉਹ ਸਾਨੂੰ ਪਛਾਣ ਲੈਂਦਾ ਪਛਾਣ ਲੈਂਦਾ ਇਸ ਵਾਸਤੇ ਸ਼ਬਦ ਨਾਲ ਜੁੜੋਗੇ ਤੇ ਵਿਛੜੋਗੇ ਨਹੀਂ
ਦਿਨ ਰਾਤ ਸ਼ਬਦ ਗੁਰੂ ਦੇ ਲੜ ਲਾਇਆ, ਫਿਰ ਵੀ ਕਹੀ ਜਾਂਦੇ ਸਨ ਇਹ ਬਾਣੀ ਨੂੰ ਨਹੀਂ ਮੰਨਦੇ, ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ। ਆਓ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਦਿਨ ਰਾਤ। ਅਸੀਂ ਗੱਲ ਕਰ ਰਹੇ ਸਾਂ ਕਿਰਪਾ ਰਾਮ ਦੀ। ਕਿਰਪਾ ਰਾਮ ਕਹਿੰਦਾ ਮੈਂ ਲੈ ਕੇ ਚੱਲਾਂਗਾ, ਚੱਲੋ ਸਾਰੇ ਚੱਲੀਏ ਦੁਆਰੇ ਗੁਰਾਂ ਦੇ, ਅੱਖਾਂ ਨਾਲ ਵੇਖ ਲੋ ਨਜ਼ਾਰੇ ਗੁਰਾਂ ਦੇ, ਚੱਲੋ ਚੱਲੋ ਸਾਰੇ ਚੱਲੀਏ ਦੁਆਰੇ ਗੁਰਾਂ ਦੇ, ਅੱਖਾਂ ਨਾਲ ਵੇਖ ਲੋ ਨਜ਼ਾਰੇ ਗੁਰਾਂ ਦੇ, ਚੱਲੋ ਚੱਲੋ ਸਾਰੇ ਚੱਲੀਏ ਦੁਆਰੇ ਗੁਰਾਂ ਦੇ, ਅੱਖਾਂ ਨਾਲ ਵੇਖ ਲੋ ਨਜ਼ਾਰੇ ਗੁਰਾਂ ਦੇ, ਚੱਲੋ ਸਾਰੇ ਚੱਲੀਏ ਦੁਆਰੇ ਗੁਰਾਂ ਦੇ, ਅੱਖਾਂ ਨਾਲ ਵੇਖ ਲੋ ਨਜ਼ਾਰੇ ਗੁਰਾਂ ਦੇ, ਚੱਲੋ ਚੱਲੋ ਸਾਰੇ ਚੱਲੀਏ ਦੁਆਰੇ ਗੁਰਾਂ ਦੇ, ਅੱਖਾਂ ਨਾਲ ਵੇਖ ਲੋ ਨਜ਼ਾਰੇ ਗੁਰਾਂ ਦੇ, ਚੱਲੋ ਚੱਲੋ ਸਾਰੇ ਚੱਲੀਏ ਮਹਾਰਾਜ ਕਹਿੰਦੇ ਨੇ ਇਹ ਕਸ਼ਮੀਰ ਦੀ ਧਰਤੀ ਤੋਂ ਆਏ ਨੇ, ਬ੍ਰਾਹਮਣ ਨੇ ਉੱਥੋਂ ਦੇ, ਤੇ ਕਹਿੰਦੇ ਨੇ ਇਸ ਵੇਲੇ ਔਰੰਗਜ਼ੇਬ ਨੇ ਪ੍ਰਣ ਲੈ ਲਿਆ ਕਾਜ਼ੀਆਂ ਦੇ ਕਹਿਣ ਤੇ ਕਿ ਮੈਂ ਹਿੰਦੂ ਕੋਈ ਰਹਿਣ ਹੀ ਨਹੀਂ ਦੇਣਾ, ਹਿੰਦੁਸਤਾਨ ਵਿੱਚ ਕੋਈ ਹਿੰਦੂ ਰਹਿਣ ਨਹੀਂ ਦੇਣਾ, ਸਵਾ ਮਣ ਜੰਜੂ ਰੋਜ਼ ਤੱਕੜ ਤੇ ਤੋਲ ਕੇ ਇਹਨੇ ਹਿੰਦੂਆਂ ਨੂੰ ਮੁਸਲਮਾਨ ਕਰਦਾ ਰੋਜ਼ਾਨਾ, ਇਹਨਾਂ ਨੂੰ ਵੀ ਉਸ ਚਿੱਠੀ ਭੇਜ ਦਿੱਤੀ ਹੈ, ਜੇ ਮੁਸਲਮਾਨ ਨਾ ਹੋਏ ਤੇ ਕਤਲ ਕਰ ਦਿਆਂਗਾ। ਇਹ ਸਰਨ ਆਏ ਨੇ ਤੇ ਸਰਨ ਆਵੇ ਤੇ ਸਿਕੰਠ ਨਾ ਆਵੇ, ਬਿਰਦ ਸਵਾਮੀ ਸੰਦਾ। ਇਹ ਕਹਿੰਦੇ ਨੇ ਸਾਡੀ ਬਾਹ ਪਕੜੋ, ਤੇ ਮਹਾਰਾਜ ਗੋਬਿੰਦ ਰਾਏ ਜੀ ਕਹਿੰਦੇ ਸੱਚੇ ਪਾਤਸ਼ਾਹ ਫਿਰ ਬਾਹ ਪਕੜਦੇ ਨਹੀਂ, ਕਹਿੰਦੇ ਨੇ ਬਾਹੇ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਹੇ ਨਾ ਛੋੜੀਏ, ਸਿਰ ਦੇਣਾ ਪੈਂਦਾ ਪੁੱਤਰ ਜੀ। ਤੇ ਮਹਾਰਾਜ ਤੁਹਾਡੇ ਨਾਲ ਵੱਡਾ ਕੌਣ ਹੈ, ਕਿਹੜਾ ਐਸਾ ਮਹਾਂਪੁਰਸ਼ ਹੈ ਜਿਹੜਾ ਬਲੀਦਾਨ ਦੇਗਾ ਤੇ ਇਹਨਾਂ ਨੂੰ ਬਚਾਏਗਾ, ਜੇ ਨਾ ਆਉਂਦੇ ਬਾਜਾਂ ਵਾਲੇ ਦੇਸ਼ ਵਰਾਂ ਲੋੜਾ ਸੀ, ਜੇ ਨਾ ਆਉਂਦੇ ਬਾਜਾਂ ਵਾਲੇ ਦੇਸ਼ ਵਰਾਂ ਲੋੜਾ ਸੀ, ਹੋ ਜੇ ਨਾ ਆਉਂਦੇ ਬਾਜਾਂ ਵਾਲੇ ਦੇਸ਼ ਵਰਾਂ ਲੋੜਾ ਸੀ, ਜੇ ਨਾ ਆਉਂਦੇ ਬਾਜਾਂ ਵਾਲੇ ਮਿਹਰਬਾਨੀ ਗਲੀਆਂ ਵਾਲੇ ਦੀ ਮਿਹਰਬਾਨੀ।
ਫੌਜੀ ਕੈਸੀ ਨਿਸ਼ਾਨੀ ਹਿੰਦੁਸਤਾਨ ਦੇ ਲੋਕਾਂ ਮੁਸਲਮਾਨ ਨਾਸੀ ਜਿਹੜਾ ਆਉਂਦੇ ਬਾਜਾ ਵਾਲੇ ਜੇ ਸੁਰਾਨ ਨਾਸੀ ਜਿਹੜਾ ਆਉਂਦੇ ਬਾਜਾ ਵਾਲੇ ਜੇ ਸੁਰਾਨ ਨਾਸੀ 5-7 ਮਿੰਟ ਹੋਰ ਕੀਰਤਨ ਕਰਨਾ 5-7 ਮਿੰਟ ਫਿਰ ਅਸੀਂ ਆਨੰਦ ਕਰਨ ਲੱਗੇ ਹਾਂ ਬਾਣੀ ਦਾ ਭੋਗ ਕਦੇ ਨਹੀਂ ਜੇ ਪਿਆ ਇਹ ਸਾਡੀਆਂ ਰੀਤਾਂ ਰਿਵਾਜ ਬਣੇ ਨੇ ਸਮੇਂ ਅਨੁਸਾਰ ਭੁੱਖ ਲੱਗ ਜਾਂਦੀ ਖਾਣ ਤੁਰ ਪੈਂਦੇ ਹਾਂ ਨੀਂਦ ਆ ਜਾਂਦੀ ਸੌਣ ਚਲੇ ਜਾਂਦੇ ਹਾਂ ਕੋਈ ਵਿਆਹ ਚੇਤੇ ਆ ਜਾਂਦਾ ਵਿਆਹ ਕਰਨ ਚਲੇ ਜਾਂਦੇ ਹਾਂ ਬਾਣੀ ਦਾ ਭੋਗ ਨਹੀਂ ਪੈਂਦਾ ਪਏ ਬਾਣੀ ਸਦਾ ਅਮਰ ਅਤੇ ਚੱਲਦੀ ਰਹਿੰਦੀ ਘੱਟ ਘੱਟ ਕਥਾ ਰਾਜਨ ਕੀ ਚੱਲ ਹੈ ਘਰ ਘਰ ਤੁਝੇ ਉਮਾ ਤੇ ਮਹਾਰਾਜ ਕਹਿੰਦੇ ਨੇ ਜਦੋਂ ਦੇਸ਼ ਦਾ ਕੋਈ ਸਹਾਰਾ ਨਹੀਂ ਸੀ ਉਦੋਂ ਪਿਤਾ ਨੂੰ ਦੇਸ਼ ਤੋਂ ਮਾਰਿਆ ਮੈਂ ਮੇਰੀ ਮਾਤ ਗੁਜਰੀ ਵਿੱਚ ਸਰਹੰਦ ਗੁਜਰੀ ਤੇ ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ ਚਾਰ ਪੁੱਤ ਦਿੱਤੇ ਮੈਨੂੰ ਪਰਮਾਤਮਾ ਨੇ ਜੋੜਾ ਜੋੜਾ ਕਰਕੇ ਉਹ ਵੀ ਮਾਰਿਆ ਮੈਂ ਮੈਨੂੰ ਸ਼ਹਿਨਸ਼ਾਹ ਤੁਸੀਂ ਮਤ ਕਹੋ ਸਿਧੋ ਤੇ ਕਰਜ਼ਾ ਕਿਸ਼ਤਾਂ ਦੇ ਵਿੱਚ ਉਤਾਰਿਆ ਮੈਂ ਕਲਗੀ ਵਾਲੜੇ ਪਿਤਾ ਦਸ਼ਮੇਸ਼ ਬਾਜੋ ਹਿੰਦ ਤਾਂ ਹੀ ਆਜ਼ਾਦ ਕਰਾਏ ਕਿਹੜਾ ਰੋਲਦੀ ਹਿੰਦ ਕੋਲਾਮ ਦੇ ਵੇਖ ਪੰਡਤ ਪਿਆਰੇ ਪਿਤਾ ਦਾ ਸੀਸ ਲਗਾਏ ਕਿਹੜਾ ਤੇ ਹੱਥੀ ਭੇਜ ਕੇ ਜਿਗਰ ਦੇ ਕੋਟਿਆਂ ਨੂੰ ਓਏ ਅੱਖਾਂ ਸਾਹਮਣੇ ਕਤਲ ਕਰਵਾਏ ਕਿਹੜਾ ਅੱਖਾਂ ਸਾਹਮਣੇ ਕਤਲ ਕਰਵਾਏ ਕਿਹੜਾ ਜੀ ਅੱਖਾਂ ਸਾਹਮਣੇ ਕਤਲ ਕਰਵਾਏ ਕਿਹੜਾ ਅੱਖਾਂ ਸਾਹਮਣੇ ਕਤਲ ਆਪਣੇ ਪੰਥ ਤੇ ਗੁਰੂ ਗ੍ਰੰਥ ਦੀ ਸ਼ਾਨ ਬਦਲੇ ਤੇ ਲਾਲ ਨੀਆਂ ਦੇ ਵਿੱਚ ਚਲਵਾਏ ਕਿਹੜਾ ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਸਿਖਾਇਆ ਪੰਜ ਪਿਆਰਿਆਂ ਦੇ ਸੀਸ ਲੈ ਨੇ ਤੇ ਆਪ ਛਕਿਆ ਤੇ ਆਖਿਆ ਸਰਬੰਸ ਦਾਨ ਕਰਾਂਗਾ ਤੇ ਕੀਤਾ ਆਹ ਧਾਰਨ ਪੜ ਕੇ ਅਸੀਂ ਸਮਾਪਤੀ ਕਰਨ ਲੱਗੇ ਹਾਂ ਅੱਜ ਸਿਰਜਣਾ ਦਿਵਸ ਖਾਲਸੇ ਦਾ ਪੁੱਤਰਾਂ ਨੂੰ ਵਾਰ ਕੇ ਸਿੱਖੀ ਦਾ ਬੂਟਾ ਲਾਇਆ ਪੁੱਤਰਾਂ ਨੂੰ ਵਾਰ ਕੇ ਸਿੱਖੀ ਦਾ ਬੂਟਾ ਲਾਇਆ ਜੀ ਪੁੱਤਰਾਂ ਨੂੰ ਵਾਰ ਕੇ ਸਿੱਖੀ ਦਾ ਬੂਟਾ ਲਾਇਆ ਪੁੱਤਰਾਂ ਨੂੰ ਵਾਰ ਕੇ ਸਿੱਖੀ ਦਾ ਬੂਟਾ ਲਾਇਆ ਸਿੱਖੀ ਦਾ ਬੂਟਾ ਲਾਇਆ ਪੁੱਤਰਾਂ ਨੂੰ ਵਾਰ ਕੇ
ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਸਾਨੂੰ ਬੁਲਾ ਕੇ ਦੇਗ ਆ ਗਈ ਬੱਲੇ ਬੱਲੇ ਦੇਗ ਤੇਗ ਫਤਿਹ ਨੁਸਰਤ ਬੇਦੰਗ ਯਾਫਤ ਅੱਜ ਨਾਨਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਕੁਰਬਾਨੀ ਵੇਖੀਏ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਵੇਖੀਏ ਹੈਰਾਨ ਹੋ ਜਾਈਦਾ ਤੇ ਕਹਿਣਾ ਪੈ ਜਾਏਗਾ ਨਾ ਕੋਈ ਹੋਇਆ ਨਾ ਕਿਸੇ ਨੇ ਬਣ ਜਾ ਕਾਰਨ ਸਮਰੱਥ ਹੈ ਤੂੰ ਕਰੇ ਸੋ ਥੀਆ ਤੂੰ ਮੰਗਿਆ ਦਾਨ ਦੇਵਨਾ ਸਭਨਾ ਹੈ ਜੀਆ ਸਭ ਆਖੋ ਸਤਿਗੁਰ ਵਾਹੋ ਵਾਹੋ ਜਿਨ ਦਾਨ ਹਰ ਨਾਮ ਮੁਖ ਦਿਆ ਤੇਰੀ ਵਡਿਆਈ ਤੂੰ ਹੈ ਜਾਣਦਾ ਤੁਧ ਜੇ ਵੜਿਆ ਵਰਨਾ ਕੋਈ ਤੁਧ ਜੇ ਵੜ ਹੋ ਹੋਵੇ ਤਾਂ ਆਖੀਏ ਤੁਧ ਜੇਵੜ ਤੂੰ ਹੈ ਹੋਈ ਜਿਨ ਤੂੰ ਸੇਵਿਆ ਤਿੰਨ ਸੁਖ ਪਾਇਆ ਹੋਰ ਤਿਸ ਦੀ ਰੀਸ ਕਰੇ ਕਿਆ ਹੋਈ ਤੂੰ ਭੰਜਨ ਕਰਨ ਸਮਰੱਥ ਦਾਤਾਰ ਹੈ ਤੁਧ ਅੱਗੇ ਮੰਗਣ ਨੂੰ ਹੱਥ ਜੋੜ ਕਰੀ ਸਭ ਹੋਈ ਤੁਧ ਜੇਵੜ ਦਾਤਾਰ ਮੈਂ ਕੋਈ ਨਜ਼ਰ ਨਾ ਖੰਡੀ ਹੋਰ ਭੰਡੀ ਪਤਲੀ ਪੂਰੀ ਸਭ ਲੋਕ